ਤੁਸੀਂ ਖੇਤਾਂ ਵਿੱਚ ਲੱਗੀ ਮੋਟਰ ਅਕਸਰ ਵੇਖਦੇ ਹੋਵੋਗੇ ਜਾਂ ਮੋਟਰ ਤੇ ਬਣਿਆ ਇੱਕ ਛੋਟਾ ਜਿਹਾ ਕਮਰਾ ਜਿਸ ਨੂੰ ਬੰਬੀ ਜਾਂ ਕੋਠੀ ਵੀ ਕਿਹਾ ਜਾਂਦਾ ਹੈ ਜੋ ਕਿਸਾਨ ਦਾ ਦੂਸਰਾ ਘਰ ਮੰਨੀ ਜਾਂਦੀ ਹੈ ਇਸ ਦਾ ਜ਼ਿਕਰ ਪੰਜਾਬੀ ਗਾਣੇ ਵਿੱਚ ਜ਼ਿਆਦਾਤਰ ਹੁੰਦਾ ਹੀ ਰਹਿੰਦਾ ਹੈ ਚਾਹੇ ਕਿਸਾਨ ਇਸ ਨੂੰ ਆਪਣੇ ਖੇਤਾਂ ਵਿੱਚ ਵਰਤੇ ਜਾਂਦੇ ਸੰਦ ਰੱਖਣ ਲਈ ਵੀ ਵਰਤੋਂ ਵਿੱਚ ਲਿਆਂਦਾ ਹੈ ਪਰ ਇੱਕ ਨੌਜਵਾਨ ਅਜਿਹਾ ਵੀ ਹੈ ਜਿਸ ਨੇ ਆਪਣੀ ਪਿੰਡ ਦੀ ਮੋਟਰ ਨੂੰ ਲਾਇਬ੍ਰੇਰੀ ਵਿੱਚ ਤਬਦੀਲ ਕਰ ਦਿੱਤਾ ਹੈ ਮਨਦੀਪ ਸਿੰਘ ਖਿੰਡਾ ਨਾਮ ਦਾ ਇਹ ਨੌਜਵਾਨ ਸੁਲਤਾਨਪੁਰ ਲੋਧੀ ਦੇ ਪਿੰਡ ਜੱਬੋਵਾਲ ਦਾ ਰਹਿਣ ਵਾਲਾ ਹੈ ਜਿਸ ਨੇ 13-13 ਨਾਮ ਉੱਤੇ ਪਿੰਡ ਦੇ ਖੇਤਾਂ ਵਿੱਚ ਲੱਗੀ ਮੋਟਰ ਦੇ ਕਮਰੇ ਨੂੰ ਲਾਇਬ੍ਰੇਰੀ ਵਿੱਚ ਤਬਦੀਲ ਕਰ ਦਿੱਤਾ ਮਨਦੀਪ ਸਿੰਘ ਖਿੰਡਾ ਇੱਕ ਸਰਕਾਰੀ ਵਿਭਾਗ ਵਿੱਚ ਨੌਕਰੀ ਕਰਦਾ ਹੈ ਉਸ ਨੇ ਇਸ ਲਾਇਬ੍ਰੇਰੀ ਦਾ ਨਾਮ 13-13 ਲਾਇਬ੍ਰੇਰੀ ਉੱਤੇ ਰੱਖਿਆ ਹੈ ਕਿਉਂਕਿ ਉਸ ਦਾ ਮੰਨਣਾ ਹੈ ਕਿ ਉਹ ਖੁਦ ਵੀ ਗੁਰੂ ਨਾਨਕ ਦੀ ਪਵਿੱਤਰ ਚਰਨ ਛੋਹ ਪ੍ਰਾਪਤ ਧਰਤੀ ਦਾ ਜੰਪਲ ਹੈ ਜਿੱਥੇ ਬਾਬਾ ਨਾਨਕ ਜੀ ਨੇ 13-13 ਤੋਲਿਆ ਸੀ ਪਹਿਲਾਂ ਜਿਹੜੇ ਮੇਰੇ ਦੇਖ ਰਹੇ ਜਿੰਨੇ ਵੀ ਦਰਸ਼ਕ ਪਿਆਰ ਭਰੀ ਸਤਿ ਸ਼੍ਰੀ ਅਕਾਲ ਮੈਂ ਮਨਦੀਪ ਸਿੰਘ ਪਿੰਡ ਜੱਬੋਵਾਲ ਅਤੇ ਆਪਾਂ 13-13 ਲਾਇਬ੍ਰੇਰੀ ਮੋਟਰ 'ਤੇ ਬਣਾਈ ਹੈ ਇਸ ਦਾ ਵਿਚਾਰ ਇੱਦਾਂ ਹੈ ਕਿ ਮੋਟਰ ਦਾ ਕਮਰਾ ਉਵੇਂ ਵੀ ਖਾਲੀ ਪਿਆ ਹੁੰਦਾ ਆਪਣੇ ਪਿੰਡਾਂ 'ਚ ਆਮ ਹੀ ਨਛੇੜੀਆਂ ਵਾਸਤੇ ਵਰਤਿਆ ਜਾਂਦਾ ਜ਼ਿਆਦਾਤਰ ਮੋਟਰ ਨੂੰ ਬਦਨਾਮ ਕੀਤਾ ਗਿਆ ਜਾਂ ਫਿਰ ਉੱਦਾਂ ਬਦਨਾਮ ਕੀਤਾ ਗਿਆ ਅਤੇ ਇਹਨਾਂ ਨੂੰ ਜੇ ਸਹੀ ਤਰੀਕੇ ਨਾਲ ਵਰਤਿਆ ਜਾਵੇ ਚੀਜ਼ਾਂ ਨੂੰ ਤਾਂ ਬਹੁਤ ਵਧੀਆ ਤਰੀਕੇ ਨਾਲ ਵਰਤਿਆ ਜਾ ਸਕਦਾ ਜਿਵੇਂ ਕਿ ਅਸੀਂ ਹੁਣ ਲਾਇਬ੍ਰੇਰੀ ਵਾਸਤੇ ਵਰਤ ਰਹੇ ਹਾਂ ਕਿ ਮੋਟਰਾਂ ਵਾਲੇ ਕਮਰੇ ਨੂੰ ਜ਼ਿਆਦਾਤਰ ਨਸ਼ੇੜੀਆਂ ਵਾਸਤੇ ਜਾਂ ਗੁੰਡਾਗਰਦੀਆਂ ਵਾਸਤੇ ਨਾ ਵਰਤੋ ਕਿ ਇਹਨੂੰ ਜੇ ਵਧੀਆ ਤਰੀਕੇ ਨਾਲ ਵਰਤਣਾ ਇੱਥੇ ਲਾਇਬ੍ਰੇਰੀ ਬਣਾ ਕੇ ਆਪ ਵੀ ਗਿਆਨ ਲੈ ਸਕਦੇ ਲੋਕਾਂ ਨੂੰ ਵੀ ਗਿਆਨ ਵੰਡ ਸਕਦੇ ਹੋ ਕਿਤਾਬ ਪੜ੍ਹ ਕੇ ਜਿਹੜਾ ਸਕੂਨ ਮਿਲਦਾ ਜਾਂ ਸਰੀਰ ਨੂੰ ਆਨੰਦ ਮਿਲਦਾ ਜਿਵੇਂ ਆਪਣੇ ਕਹਿ ਦਿੱਤਾ ਜਾਂਦਾ ਹੈ ਕਿ ਇੱਕ ਹੱਥ 'ਚ ਬੱਚੇ ਦੀ ਕਿਤਾਬ ਫੜਾ ਦਿਉ ਅਤੇ ਇੱਕ ਹੱਥ 'ਚ ਮੋਬਾਈਲ ਫੋਨ ਫੜਾ ਦਿਉ ਤੁਹਾਨੂੰ ਬੱਚਾ ਉਹੀ ਵਧੀਆ ਲੱਗੂਗਾ ਜਿਹਦੇ ਹੱਥ 'ਚ ਕਿਤਾਬ ਫੜੀ ਹੋਊਗੀ ਕਿਉਂਕਿ ਉਹ ਬੱਚਾ ਪੜ੍ਹਿਆ ਲਿਖਿਆ ਲੱਗੇਗਾ ਇੱਕ ਤਾਂ ਆਈਡੈਂਟੀਫਾਈ ਹੋ ਜਾਂਦੀ ਹੈ ਕਿ ਆਪਣੀ ਜਿਹਦੇ ਹੱਥ 'ਚ ਕਿਤਾਬ ਫੜੀ ਹੈ ਉਹ ਇਨਸਾਨ ਮਤਲਬ ਕਿ ਪੜ੍ਹਿਆ ਲਿਖਿਆ ਵਾਂਗ ਰਹਿੰਦਾ ਹੈ ਉਹਦੀ ਜ਼ਿੰਦਗੀ ਪੂਰੀ ਸਫਲ ਹੁੰਦੀ ਹੈ ਅਤੇ ਜਿੱਦਾਂ ਮੋਬਾਈਲ ਫੋਨ ਹੈ ਮੋਬਾਈਲ ਫੋਨ 'ਤੇ ਜ਼ਰੂਰ PDF ਫਾਈਲਾਂ ਆ ਚੁੱਕੀਆਂ ਨੇ ਕਿ ਆਪਣੀਆਂ ਕਿਤਾਬਾਂ ਆ ਚੁੱਕੀਆਂ ਨੇ ਈ-ਬੁੱਕ ਆ ਗਈਆਂ ਹੈ ਬਟ ਉਹ ਨਾ ਆਪਣੇ ਬੋਡੀ 'ਤੇ ਇਫੈਕਟ ਪੈਂਦਾ ਜਿਵੇਂ ਕਿ ਆਈਸ ਇਫੈਕਟ ਹੋ ਰਹੀਆਂ ਵਾ ਕਿਵੇਂ ਆਪਣੇ ਬੋਡੀ ਵੀਕ ਹੋ ਰਹੀ ਹੈ ਇੱਕ ਥਾਂ 'ਤੇ ਬਹਿ ਕੇ ਪੜ੍ਹਨ ਨਾਲ ਵੀਕ ਹੁੰਦੀ ਹੈ ਕਿ ਉਹਦੇ ਨਾਲ ਉਹ ਚੰਗਾ ਕਿ ਆਪਾਂ ਕਿਤਾਬਾਂ ਪੜ੍ਹੀਆਂ ਜਾਣ ਕਿਤਾਬਾਂ ਨਾਲ ਜਿਹੜਾ ਆਨੰਦ ਮਿਲਦਾ ਜਿਹੜਾ ਵਰ ਕੇ ਫੁੱਲਣ ਦੀ ਸਮੈਲ ਆਉਂਦੀ ਹੈ ਜਾਂ ਵਰ ਕੇ ਕਿਤਾਬ 'ਚ ਸਮੈਲ ਆਉਂਦੀ ਆਪਣੀ ਉਹ ਵੱਖਰਾ ਆਨੰਦ ਹੁੰਦਾ ਹੈ ਜਿੱਦਾਂ ਆਮ ਪਿੰਡਾਂ 'ਚ ਲਾਇਬ੍ਰੇਰੀਆਂ ਬਣੀਆਂ ਹੁੰਦੀਆਂ ਲਾਈਕ ਘਰਾਂ 'ਚ ਬਣੀਆਂ ਹੁੰਦੀਆਂ ਕਿਸੇ ਦੀ ਦੁਕਾਨ 'ਤੇ ਬਣੀ ਹੁੰਦੀ ਹੈ ਕਿਸੇ ਨੇ ਸਕੂਲ 'ਚ ਬਣਾਈ ਹੁੰਦੀ ਹੈ ਅਸੀਂ ਵੀ ਪਹਿਲਾਂ ਉਹੀ ਸੋਚਿਆ ਸੀ ਕੰਸੈਪਟ ਕਿ ਪਹਿਲਾਂ ਪਿੰਡਾਂ 'ਚ ਕਿਸੇ ਦੁਕਾਨ ਕਿਰਾਏ 'ਤੇ ਲੈ ਲਈਏ ਕਿ ਉੱਥੇ ਬਣਾਈ ਜਾਵੇ ਫਿਰ ਸਾਨੂੰ ਲੱਗਾ ਕਿ ਆਪਾਂ ਟੋਟਲੀ ਚੇਂਜ ਕਰਦੇ ਹਾਂ ਕਿ ਜੇ ਆਪਣੇ ਮਨ 'ਚ ਲਗਨ ਹੈਗੀ ਹੈ ਇੱਛਾ ਹੈਗੀ ਹੈ ਕੁਛ ਕਰਨ ਅਤੇ ਦਿਖਾਉਣ ਦੀ ਅਤੇ ਫਿਰ ਕਿਉਂ ਨਾ ਕਰਕੇ ਦਿਖਾਈਏ ਕਿ ਇੱਕ ਨੌਜਵਾਨਾਂ ਨੂੰ ਸੇਧ ਮਿਲੂਗੀ ਕਿ ਲਾਇਬ੍ਰੇਰੀਆਂ ਮੋਟਰ 'ਤੇ ਵੀ ਬਣ ਸਕਦੀਆਂ ਜੇ ਤੁਸੀਂ ਪੜ੍ਹਨ ਦੇ ਸ਼ੌਕੀਨ ਆ ਤੁਹਾਡੇ ਕੋਲ ਘਰੇ ਕਿਤਾਬਾਂ ਪਈਆਂ ਤੁਸੀਂ ਆਪ ਵੀ ਪੜ੍ਹੋਗੇ ਹੋਰਾਂ ਨੂੰ ਵੀ ਗਿਆਨ ਦਿਉਂਗੇ ਕਿ ਇਸ ਕਰਕੇ ਅਸੀਂ ਟੋਟਲੀ ਕੰਸੈਪਟ ਚੇਂਜ ਕੀਤਾ ਕਿ ਔਕੜਾਂ ਤਾਂ ਸਰ ਪਿੰਡ ਲੱਗ ਪੈਂਦੇ ਲੋਕਾਂ ਦਾ ਅਤੇ ਆਮ ਹੀ ਜਦੋਂ ਆਪਾਂ ਕਿਸੇ ਚੀਜ਼ ਦੇ ਨਵਾਂ ਸ਼ੁਰੂਆਤ ਕਰਨੀ ਹੁੰਦੀ ਹੈ ਅਤੇ ਉਹ ਲੋਕ ਥੋੜ੍ਹਾ ਕੀ ਕਰਦੇ ਹੁੰਦੇ ਆ ਕਿ ਹਾਂ ਕਿ ਵਿਰੋਧ ਤਾਂ ਹੁੰਦਾ ਹੀ ਆ ਫਿਰ ਹੌਲੀ ਹੌਲੀ ਜਿਵੇਂ ਜਿਵੇਂ ਆਪਾਂ ਕੰਮ ਕਰਦੇ ਜਾਂਦੇ ਲੋਕਾਂ ਨੂੰ ਪਤਾ ਲੱਗਦਾ ਚੰਗਾ ਕੰਮ ਪੋਜ਼ਿਟਿਵਿਟੀ ਆ ਰਹੀ ਆਪਣੇ ਕੰਮ 'ਚ
देश दुनिया दी ताज़ा खबरां दे लई हुणे प्ले स्टोर तो डाउनलोड करो पंजाब दी आवाज़ अजीत न्यूज़ ऐप। हुण तुहाडा अपना अजीत हर सोशल मीडिया प्लेटफार्म दे उत्ते उपलब्ध है। फेसबुक दे उत्ते हुणे लाइक ते फॉलो करो अजीत दा ऑफिशियल पेज डेली अजीत ते हाँ नाल ही दोस्तां नूं पेज लाइक करन दे लई इनवाइट करना ना भुलना। इन्ना ही नहीं हिंदी दे विच खबरां वास्ते लाइक ते फॉलो करो साडा फेसबुक पेज अजीत समाचार हिंदी। यूट्यूब दे उत्ते वीडियो खबरां देखण दे लई हुणे सबसक्राइब करो अजीत दा ऑफिशियल यूट्यूब चैनल अजीत वैब टीवी। तुहाडा अपना अजीत हुण ट्विटर ते इंस्टाग्राम दे उत्ते भी उपलब्ध है। ट्विटर दे उत्ते खबरां दे लई फॉलो करो डेली अजीत ते इंस्टाग्राम दे उत्ते खबरां दे नाल नाल वीडियो देखण दे लई फॉलो करो ब्लू टिक वाला साडा ऑफिशियल चैनल डेली अजीत। इन्ना ही नहीं अजीत दे वीडियो हुण तुसीं एप्पल टीवी दे उत्ते भी वेख सकदे हो ते नाल ही अजीत अखबार दा डिजिटल एडिशन पढ़न दे लई डाउनलोड करो अजीत ई पेपर ऐप। तुहाडा अपना भरोसेयोग चैनल तुहाडी अपनी आवाज़ पंजाब दी आवाज़ अजीत।